ਖਰਚੇ ਦੇ ਆਪਸ ਪੂਰੀਆਂ ਤਨਖਾਹਾਂ ਤੇ ਰੈਗੂਲਰ ਕਰੋ। ਮਸਲਾ ਕੀ ਹੈ, ਕਿਉਂ ਲੋੜ ਪਈ ਅੱਜ ਇੱਥੇ ਆ ਕੇ ਬੈਠਣ ਦੀ? ਪੰਜਾਬ ਸਰਕਾਰ ਦਾ ਆਮ ਲੋਕਾਂ, ਗਰੀਬ ਲੋਕਾਂ ਨੂੰ ਸਿੱਖਿਆ ਦੇਣ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ। ਜਿਹੜੇ ਅਧਿਆਪਕ ਪੱਕਾ ਹੋਣਾ ਚਾਹੁੰਦੇ ਨੇ ਉਹ ਜਿਹੜੀ ਆਪਣੀ ਤਨਖਾਹ ਕਟਵਾ ਲੈਣ, ਜਿਹੜੇ ਪੱਕਾ ਨਹੀਂ ਹੋਣਾ ਚਾਹੁੰਦੇ ਉਹ ਆਪਣੀ ਤਨਖਾਹ ਉਸੇ ਤਨਖਾਹ 'ਤੇ ਕੰਮ ਕਰਨ, ਜਿਹੜਾ ਫਿਰ ਰੇੜਕਾ ਕਰਦਾ। 15,000 ਦੇ ਵਿੱਚ ਪਰਿਵਾਰ ਅਤੇ ਸਾਰਾ ਕੁਝ ਕਿਵੇਂ ਚੱਲ ਸਕਦਾ? ਇੰਨੇ ਦੇਰ ਤੋਂ ਜਿਹੜਾ ਅਧਿਆਪਕ ਜਥੇਬੰਦੀਆਂ ਜਿਹੜੀਆਂ ਨੇ ਉਹ ਚੁੱਪ ਕਿਉਂ ਰਹੀਆਂ ਨੇ? ਲੜਾਈਆਂ ਤਾਂ ਬਹੁਤ ਹੋਈਆਂ, ਲੇਕਿਨ ਅਸਲ ਦੇ ਵਿੱਚ ਹੈ ਕਿ ਸਟੇਟ ਕਰੈਕਟਰ ਸੇਮ, ਹੁਣ ਅਸੀਂ ਇਹਨਾਂ ਦੇ ਨੱਕ 'ਚ ਦਮ ਕਰ ਦਿਆਂਗੇ, ਹੁਣ ਅਸੀਂ ਇਹਨਾਂ ਦੇ ਨੱਕ 'ਚ ਦਮ ਕਰ ਦਿਆਂਗੇ। ਪੇ ਕਮਿਸ਼ਨ ਨੇ 1 ਜਨਵਰੀ 2016 'ਚ ਲਾਗੂ ਹੋਣਾ ਅਤੇ ਤੁਹਾਡੇ ਸਾਹਮਣੇ ਆ ਕਿ 18 ਵੀ ਜਾ ਚੁੱਕੇ ਆ ਅਤੇ ਪੇ ਕਮਿਸ਼ਨ ਜੀ ਹਾਲੇ ਬੈਠੇ ਆ। ਉਹਨਾਂ ਨੇ ਬਹੁਤ ਭੌਂਕਿਆ ਕੁਛ। ਅੱਜ ਜਿਹੜੇ ਵਿਰੋਧੀ ਧਿਰ ਦੇ ਜਿਹੜੇ ਆਗੂ ਨੇ, ਭਗਵੰਤ ਮਾਨ, ਹੋਰ ਜਿਹੜੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਸੱਦਾ ਦੇਣਾ ਪੈ ਗਿਆ, ਕੀ ਆਪਣੀ ਸਟਰੈਂਥ 'ਤੇ ਵਿਸ਼ਵਾਸ ਨਹੀਂ? ਜਿਹੜਾ ਕੋਈ ਰਾਜ ਕਰਦਾ ਨਾ ਇਸੇ ਪ੍ਰਬੰਧ 'ਚ ਕਰਦਾ, ਉਹਦੇ ਰੂਲ, ਨਿਯਮ, ਕਾਇਦੇ, ਕਾਨੂੰਨ ਇੱਕੋ ਹੀ ਨੇ। ਇਸ ਕਰਕੇ ਅਸੀਂ ਕਿਸੇ ਨੂੰ ਨਾ ਬੁਲਾਇਆ ਅਤੇ ਨਾ ਕਿਸੇ ਨੂੰ ਬੁਲਾਵਾਂਗੇ, ਚਾਹੇ ਉਹ ਸਰਕਾਰ 'ਚ ਆ ਚਾਹੇ ਉਹ ਸਰਕਾਰ ਵਿਰੋਧੀ ਆ। ਸਾਨੂੰ ਇਹਨਾਂ ਪਾਰਟੀਆਂ ਤੋਂ ਕੋਈ ਆਸ ਨਹੀਂ, ਜੇ ਚੰਗੀ ਰਾਜਨੀਤੀ ਕਰਦੇ ਤਾਂ ਆਹ ਹਾਲਤ ਨਹੀਂ ਸੀ ਹੋਣੇ। ਭਗਵੰਤ ਮਾਨ ਅਤੇ ਡਾਕਟਰ ਬਲਵੀਰ ਅਤੇ ਜਿੰਨੇ ਆਮ ਆਦਮੀ ਪਾਰਟੀ ਦੇ ਜਿੰਨੇ ਆਗੂ ਆਏ ਨੇ ਇਹ ਸਾਰੇ ਰਾਜਨੀਤੀ ਕਰਨ ਆਏ? ਬਾਅਦ ਦੇ ਵਿੱਚ ਜਦੋਂ ਪਾਰਲੀਮੈਂਟ ਦੇ ਵਿੱਚ ਰੱਖਿਆ ਤਾਂ ਸਰਬਸੰਮਤੀ ਨਾਲ ਪਾਸ ਹੈ। ਦੱਸੋ ਜੀ ਕਿਹੜੀ ਪਾਰਟੀ ਦੀ ਮਕਾਨ ਜਾਈਏ ਅਸੀਂ? ਲੋਕਾਂ ਦੀ ਕੋਈ ਸਰਕਾਰ ਨਹੀਂ, ਇੱਥੇ ਕੋਈ ਲੋਕ ਰਾਜ ਨਹੀਂ ਹੈ, ਸਿਰਫ ਅਤੇ ਸਿਰਫ ਸਟੰਟ ਹੈ। ਇਸੇ ਕਰਕੇ ਲੋਕ ਦੁਖੀ ਨੇ, ਲੋਕ ਮਰ ਰਹੇ ਨੇ, ਇਹਨਾਂ ਦੇ ਮਹਿਲ ਕਿਵੇਂ ਵਧ ਗਏ? ਸਤਿ ਸ਼੍ਰੀ ਅਕਾਲ ਜੀ, D5 ਚੈਨਲ ਪੰਜਾਬੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਕੁਲਵੰਤ ਸਿੰਘ। ਅਧਿਆਪਕ ਜਥੇਬੰਦੀਆਂ ਪੰਜਾਬ ਦੇ ਵਿੱਚ ਰੈਲੀਆਂ, ਧਰਨੇ, ਮੁਜ਼ਾਹਰੇ ਅਤੇ ਰੋਸ ਜਿਹੜੇ ਆ ਉਹ ਪ੍ਰਦਰਸ਼ਨ ਕਰ ਰਹੀਆਂ ਨੇ ਅਤੇ ਉਹਨਾਂ ਦੀ ਮੰਗ ਹੈ ਕਿ ਉਹਨਾਂ ਦੀ ਤਨਖਾਹ ਜਿਹੜੀ ਹੈ ਉਹ 42,000 ਤੋਂ ਘਟਾ ਕੇ 15,000 ਕਰ ਦਿੱਤੀ ਗਈ ਹੈ। ਸਾਡੇ ਨਾਲ ਨੇ ਅਧਿਆਪਕ ਜਥੇਬੰਦੀਆਂ ਦੇ ਸਾਂਝੇ ਫਰੰਟ ਦੇ ਆਗੂ ਪੁਨੀਆ ਸਾਹਿਬ। ਆਪਾਂ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਇਹ ਧਰਨੇ ਮੁਜ਼ਾਹਰੇ ਜਿਹੜੇ ਆ ਉਹ ਕਰਨ ਦੀ ਲੋੜ ਕਿਉਂ ਪੈ ਗਈ। ਪੁਨੀਆ ਸਾਹਿਬ, ਤੁਹਾਡਾ D5 ਚੈਨਲ ਪੰਜਾਬੀ 'ਤੇ ਬਹੁਤ ਬਹੁਤ ਸਵਾਗਤ ਹੈ। ਧੰਨਵਾਦ ਜੀ। ਪੁਨੀਆ ਸਾਹਿਬ, ਮਸਲਾ ਕੀ ਹੈ, ਕਿਉਂ ਲੋੜ ਪਈ ਅੱਜ ਇੱਥੇ ਆ ਕੇ ਬੈਠਣ ਦੀ? ਦੇਖੋ ਜੀ, ਬਹੁਤ ਵੱਡੇ ਮਾਮਲੇ ਆ, ਮੈਂ ਸਾਰੇ ਤੁਹਾਨੂੰ ਗਿਣਾ ਦਿੰਦਾ। ਪਹਿਲਾ ਤਾਂ ਇਹ ਹੈਗਾ ਕਿ ਕਿਸੇ ਵੀ ਸਰਕਾਰ ਦਾ ਦੇਸ਼ ਦੇ ਅੰਦਰ, ਕੇਂਦਰ ਤੋਂ ਲੈ ਕੇ ਰਾਜਾਂ ਦੇ ਅਤੇ ਪੰਜਾਬ ਸਰਕਾਰ ਦਾ ਆਮ ਲੋਕਾਂ, ਗਰੀਬ ਲੋਕਾਂ ਨੂੰ ਸਿੱਖਿਆ ਦੇਣ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ। ਵੱਡਾ ਹਿੱਸਾ ਅਧਿਆਪਕ ਜਿਹੜੇ ਆ ਉਹ ਕੰਟਰੈਕਟ 'ਤੇ ਰੱਖੇ ਹੋਏ ਆ, ਸੰਵਿਧਾਨ ਕੰਟਰੈਕਟ 'ਤੇ ਰੱਖਣ ਦੀ ਇਜਾਜ਼ਤ ਨਹੀਂ ਦਿੰਦਾ। ਫਿਰ ਉਹਦੇ ਵਿੱਚੋਂ ਬਹੁਤ ਸਾਰਿਆਂ ਦੀਆਂ ਤਨਖਾਹਾਂ ਜਿਹੜੀਆਂ ਨੇ ਉਹ 5,000 ਤੋਂ ਸ਼ੁਰੂ ਹੋ ਕੇ ਉਹ 10,000 ਤੱਕ ਨੇ, ਅਤੇ ਜਿਹੜੇ ਕੰਟਰੈਕਟ ਦੇ ਕੋਈ ਟੀਚਰਾਂ ਨੂੰ ਪੂਰੀਆਂ ਤਨਖਾਹਾਂ ਮਿਲਦੀਆਂ ਸੀ। ਜਿਹੜਾ ਇਹ ਮਾਮਲਾ ਅੱਜ ਸਾਡੇ ਸਾਹਮਣੇ ਹੈ, ਇਹ SSA ਰਮਸਾ ਦੇ ਅਧਿਆਪਕ ਸੀਗੇ, ਇਹਨਾਂ ਨੂੰ 42,800 ਰੁਪਈਆ ਮਿਲਦਾ ਸੀ। ਇਸੇ ਤਰ੍ਹਾਂ ਜਿਹੜੇ ਆਦਰਸ਼ ਮਾਡਲ ਸਕੂਲ ਟੀਚਰ ਨੇ ਉਹਨਾਂ ਨੂੰ 57,000 ਤਨਖਾਹ ਮਿਲਦੀ ਸੀਗੀ। ਸਰਕਾਰ ਨੇ ਕੀ ਕੀਤਾ ਕਿ ਆਪਸ਼ਨ ਪਾ ਤੀ ਕਿ ਜੇ ਕਿਸੇ ਨੇ ਰੈਗੂਲਰ ਹੋਣਾ, ਜਿਹੜੇ 10-10 ਸਾਲ ਤੋਂ ਇਹ ਕੰਟਰੈਕਟ 'ਤੇ ਲੱਗੇ, ਕਿ 15,000 ਉੱਕਾ ਪੁੱਕਾ ਤਨਖਾਹ ਤੁਹਾਨੂੰ 3 ਸਾਲ ਦੇਵਾਂਗੇ, ਉਸ ਤੋਂ ਬਾਅਦ ਰੈਗੂਲਰ ਕਰ ਦਿਆਂਗੇ, ਅਤੇ ਇਹ ਵੀ ਕੋਈ ਇਤਵਾਰ ਨਹੀਂ। ਕਿਉਂ ਨਹੀਂ? ਕਿਉਂਕਿ ਉਹਦਾ ਵੀ ਇੱਕ ਬਹੁਤ ਸਾਡਾ ਕੋਲ ਹੈ, 51-78 ਦੇ ਟੀਚਰ ਜਿਹੜੇ ਆ ਤਕਰੀਬਨ ਨਵੰਬਰ ਅਗਲੇ ਦੇ ਵਿੱਚ, ਯਾਨੀ 18 ਜੋ ਉਹਨਾਂ ਨੂੰ 4 ਸਾਲ ਹੋ ਜਾਣੇ ਆ ਸਰਵਿਸ ਕਰਦੇ ਹਨ ਕੱਚੇ ਤੌਰ 'ਤੇ। ਆਰਡਰਾਂ 'ਚ ਲਿਖਿਆ ਉਹਨਾਂ ਦੇ ਕਿ ਇਹਨਾਂ ਨੂੰ 3 ਸਾਲਾਂ ਬਾਅਦ, ਯਾਨੀ ਕਿ ਨਵੰਬਰ 2017 ਦੇ ਵਿੱਚ ਰੈਗੂਲਰ ਕਰਨਾ ਬਣਦਾ ਸੀਗਾ।
ਹਾਲ ਤੱਕ ਨਹੀਂ ਕੀਤੇ ਅਤੇ ਅਗਲੀ ਜਿਹੜੀ ਇਹ ਕਹਿੰਦੇ ਕਿ 3 ਸਾਲਾਂ ਬਾਅਦ 3 ਸਾਲਾਂ ਦਾ ਵੀ ਅਸੀਂ ਇਹਨਾਂ ਨੂੰ ਕੋਈ ਭਰੋਸਾ ਨਹੀਂ ਕਰਾਂਗੇ, ਜੋ ਜਿਸ ਢੰਗ ਦਾ ਖਾਸਾ ਅਤੇ ਕਿਰਦਾਰ ਇਹਨਾਂ ਸਰਕਾਰਾਂ ਦਾ ਹੈਗਾ। ਉਨੀ ਸਾਹਿਬ ਮੈਂ ਤੁਹਾਡਾ ਛੋਟਾ ਮਾਫ਼ੀ ਚਾਹੁੰਦਾ ਤੁਹਾਨੂੰ ਰੋਕਣ ਦੀ ਕਿ ਸਰਕਾਰ ਜਿਹੜੀ ਹੈ ਹੁਣ ਪਿੱਛੇ ਜੇ ਕੈਬਨਿਟ ਜਿਹੜਾ ਫੈਸਲਾ ਹੋਇਆ ਉਹਦੇ ਮੁਤਾਬਕ ਜਿਹੜਾ ਹੈ ਅਧਿਆਪਕਾਂ ਨੂੰ ਜਿਹੜੇ ਅਧਿਆਪਕ ਪੱਕਾ ਹੋਣਾ ਚਾਹੁੰਦੇ ਨੇ ਉਹ ਜਿਹੜੀ ਆਪਣੀ ਤਨਖਾਹ ਕਟਵਾ ਲੈਣ, ਜਿਹੜੇ ਪੱਕਾ ਨਹੀਂ ਹੋਣਾ ਚਾਹੁੰਦੇ ਉਹ ਆਪਣੀ ਤਨਖਾਹ ਉਸੇ ਤਨਖਾਹ 'ਤੇ ਕੰਮ ਕਰਨ, ਜਿਹੜਾ ਫਿਰ ਰੇੜਕਾ ਕਾਹਦਾ? ਹਾਂ ਰੇੜਕਾ ਇਸ ਗੱਲ ਦਾ ਜੀ, 10 ਸਾਲਾਂ ਤੋਂ ਕੰਮ ਕਰਦੇ ਆ, ਤਨਖਾਹਾਂ ਲੈਂਦੇ ਆ ਪੂਰੀਆਂ, ਅਤੇ ਕਿਸੇ ਨੇ ਆਪਣਾ ਘਰ ਬਣਾਉਣਾ, ਕਿਸੇ ਨੇ ਕੋਈ ਹੋਰ ਲੋਨ ਲਿਆ, ਅਤੇ ਉਹ ਉਹਨਾਂ ਦੇ ਬੱਚੇ ਵੀ ਵੱਡੇ ਹੋ ਗਏ ਆ ਅਤੇ ਉਹ ਪੜ੍ਹਦੇ ਵੀ ਆ। ਇਹ ਹੁਣ ਤੁਸੀਂ ਦੇਖ ਲਓ ਕਿ 15,000 ਦੇ ਵਿੱਚ ਪਰਿਵਾਰ ਅਤੇ ਸਾਰਾ ਕੁਝ ਕਿਵੇਂ ਚੱਲ ਸਕਦਾ? ਕੋਈ ਕਿਸੇ ਦੇ ਮਾਂ ਬਾਪ ਹੈ, ਸਿਆਣੇ ਹੈ, ਬਜ਼ੁਰਗ ਹੈ, ਉਹਨਾਂ ਦੀਆਂ ਬਿਮਾਰੀਆਂ ਨੇ ਅਤੇ ਹੋਰ ਸਮਾਜਿਕ ਖਰਚੇ ਆ, ਅਤੇ ਕਿਵੇਂ ਚੱਲ ਸਕਦੇ ਆ? ਇਹ ਇੰਨੇ ਦੇਰ ਤੋਂ ਜਿਹੜਾ ਅਧਿਆਪਕ ਜਥੇਬੰਦੀਆਂ ਜਿਹੜੀਆਂ ਨੇ ਉਹ ਚੁੱਪ ਕਿਉਂ ਰਹੀਆਂ ਨੇ, ਹੁਣੀ ਜਿਹੜਾ ਇਹ ਰੌਲਾ ਕਿਉਂ ਪਾਉਣਾ ਸ਼ੁਰੂ? ਨਹੀਂ ਜੀ, ਅਸੀਂ ਤਾਂ ਸਾਰੀਆਂ ਸਰਕਾਰਾਂ ਦੀ ਮਕਾਨ ਦਿੰਦੇ ਰਹੇ ਹਾਂ, ਕਿਉਂਕਿ ਅਸੀਂ ਆਪਦੇ ਫਰੰਟ ਦੇ ਉੱਤੋਂ ਲਗਾਤਾਰ ਲੜਾਈਆਂ ਰੱਖੀਆਂ ਨੇ, ਇਹ ਵੀ ਆਪਣੇ ਵੱਲੋਂ ਹਮੇਸ਼ਾ ਲੜਦੇ ਰਹੇ ਆ। ਤੋ ਸਾਰਿਆਂ ਨੇ ਚੋਣ ਮੈਨੀਫੈਸਟੋ ਦੇ ਵਿੱਚ ਐਸ ਐਸ ਰਮ ਸਾਹਿਬ ਵਾਲੇ ਹੋ ਗਏ, ਦੂਸਰੇ ਆਦਰਸ਼ ਵਾਲੇ ਨੇ ਗੇ, ਕੰਪਿਊਟਰ ਟੀਚਰ ਨੇ, 51-78 ਵਾਲੇ ਨੇ, ਵਲੰਟੀਅਰਸ ਨੇ ਵੱਖਰੀ ਵੱਖਰੀ ਕਿਸਮ ਦੇ, ਅਤੇ ਸਾਰੇ ਰੈਗੂਲਰ ਅਧਿਆਪਕ ਨੇ, ਸਾਰੇ ਲੜਦੇ ਆ। ਅਤੇ ਉਹਨਾਂ ਦੇ ਮਾਮਲੇ ਦੇਖੋ ਕਿੰਨੇ ਆ ਕਿ ਅਸੀਂ ਸਾਡੀਆਂ ਲੜਾਈਆਂ ਨੂੰ ਇਹਨਾਂ ਨੇ ਵੱਖਰੀਆਂ ਵੱਖਰੀਆਂ ਭਰਤੀਆਂ ਕਰਕੇ ਵੰਡਿਆ, ਤੋ ਵੰਡਣ ਕਰਕੇ ਉਸ ਕਿਸਮ ਦਾ ਫਰੰਟ ਨਹੀਂ ਸੀ ਜਿਹੜਾ ਹੁਣ ਬਣਿਆ। ਹੁਣ ਇਸ ਸਾਂਝੇ ਮੋਰਚੇ ਦੇ ਵਿੱਚ 26 ਅਧਿਆਪਕ ਜਥੇਬੰਦੀਆਂ ਨੇ, ਤਾਂ ਲੜਾਈਆਂ ਤਾਂ ਬਹੁਤ ਹੋਈਆਂ, ਲੇਕਿਨ ਅਸਲ ਦੇ ਵਿੱਚ ਹੈ ਕਿ ਸਟੇਟ ਕਰੈਕਟਰ ਸੇਮ, ਕੋਈ ਫਰਕ ਹੀ ਨਹੀਂ ਹੈਗਾ, ਕੋਈ ਸਰਕਾਰ ਆਵੇ ਕੋਈ ਜਾਵੇ, ਸਾਨੂੰ ਤਾਂ ਕੋਈ ਲੱਗਦਾ ਨਹੀਂ। ਸਾਰਿਆਂ ਦੇ ਚੋਣ ਮੈਨੀਫੈਸਟੋ 'ਚ ਦਰਜ ਆ, ਤਾਂ ਫਿਰ ਚੋਣ ਮੈਨੀਫੈਸਟੋ 'ਚ ਦਰਜ ਕਰਕੇ ਤਾਂ ਫਿਰ ਕਿਉਂ ਨਹੀਂ ਲਾਗੂ ਕੀਤਾ ਜਾਂਦਾ? ਇਸ ਕਰਕੇ ਸਾਡੀ ਲੜਾਈ ਹੁਣ ਜਿਹੜੀ ਹੈ ਹੁਣ ਤਿੱਖੀ ਹੋਈ ਆ, ਅਤੇ ਹੁਣ ਅਸੀਂ ਇਹਨਾਂ ਦੇ ਨੱਕ 'ਚ ਦਮ ਕਰ ਦਿਆਂਗੇ, ਅਤੇ ਅਸੀਂ ਜਿਹੜੀ ਆਪਣੀ ਲੜਾਈ ਨੂੰ ਉਦੋਂ ਤੱਕ ਜਾਰੀ ਰੱਖਣਾ ਜਦੋਂ ਤੱਕ ਸਾਰੇ ਅਧਿਆਪਕਾਂ ਨੂੰ ਰੈਗੂਲਰ ਨਹੀਂ ਕੀਤਾ ਜਾਂਦਾ ਅਤੇ ਉਹਨਾਂ ਨੂੰ ਪੂਰੀਆਂ ਤਨਖਾਹਾਂ 'ਤੇ ਨਹੀਂ ਕੀਤਾ ਜਾਂਦਾ। ਅਤੇ ਮੈਂ ਤੁਹਾਨੂੰ, ਤੁਸੀਂ ਹੋਰ ਸਵਾਲ ਜ਼ਰੂਰ ਕਰਿਓ, ਤੁਸੀਂ ਹੈਰਾਨ ਹੋਵੋਗੇ ਕਿ ਲਗਾਤਾਰ ਮਹਿੰਗਾਈ ਵੱਧ ਰਹੀ ਆ। ਅੱਛੇ ਦਿਨਾਂ ਨੇ ਰੰਗ ਭਾਗ ਚੰਗੇ ਲਾਏ ਆ ਅਤੇ ਬਹੁਤ ਭੌਂਕੇ ਗਏ, ਉਹਨਾਂ ਨੇ ਬਹੁਤ ਭੌਂਕਿਆ ਕੁਛ, ਲੇਕਿਨ ਤੁਹਾਡੇ ਸਾਹਮਣੇ ਹੈ ਕਿ ਮਹਿੰਗਾਈ ਦੀ ਕੀ ਹਾਲਤ ਹੈ, ਤੇਲ ਦੀਆਂ ਕੀਮਤਾਂ ਕੀ ਨੇ, ਆਮ ਰੋਜ਼ਮਰ੍ਹਾ ਦੀਆਂ ਵਰਤੋਂ ਚੀਜ਼ਾਂ ਦੀਆਂ ਹਾਲਤ ਜਿਹੜੀ ਕਿੰਨੀਆਂ ਰੇਟ ਨੇ ਅਤੇ ਕਿਸ ਕਿਸਮ ਦੇ ਖਰਚੇ ਆ। ਤਾਂ ਮੁਲਾਜ਼ਮਾਂ ਨੂੰ ਜਨਵਰੀ 2017 ਤੋਂ ਕੋਈ DA ਦੀ ਕਿਸ਼ਤ ਨਹੀਂ, ਕੇਂਦਰ ਨੇ 4 ਦਿੱਤੀਆਂ ਲੇਕਿਨ ਸਾਨੂੰ ਹਾਲੇ ਕੋਈ ਨਹੀਂ ਦਿੱਤੀ ਹੈਗੀ, ਹਰਿਆਣਾ ਹਿਮਾਚਲ ਨੇ ਦਿੱਤੀਆਂ, ਪੇ ਕਮਿਸ਼ਨ ਬੈਠਾ, ਪੇ ਕਮਿਸ਼ਨ ਨੇ 1 ਜਨਵਰੀ 2016 'ਚ ਲਾਗੂ ਹੋਣਾ ਅਤੇ ਤੁਹਾਡੇ ਸਾਹਮਣੇ ਆ ਕਿ 18 ਵੀ ਜਾ ਚੁੱਕੇ ਆ ਅਤੇ ਪੇ ਕਮਿਸ਼ਨ ਜੀ ਹਾਲੇ ਬੈਠੇ ਆ, ਕੋਈ ਰਿਪੋਰਟ ਹੀ ਨਹੀਂ। ਪੁਨੀਆ ਸਾਹਿਬ, ਤੁਸੀਂ ਦਾਅਵਾ ਕਰਦੇ ਹੋ ਕਿ ਤੁਹਾਡੇ ਨਾਲ 26 ਜਥੇਬੰਦੀਆਂ ਅਧਿਆਪਕਾਂ ਜਥੇਬੰਦੀਆਂ ਜੁੜੀਆਂ ਹੋਈਆਂ ਨੇ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਹਦਾ ਮਤਲਬ ਹੋ ਗਿਆ ਕਿ ਤੁਹਾਡੇ ਜਿਹੜੇ ਵਲੰਟੀਅਰਸ ਨੇ, ਤੁਹਾਡੇ ਜਿਹੜੇ ਲੋਕ ਨੇ ਉਹ ਤੁਹਾਡੇ ਨਾਲ ਜੁੜੇ ਹੋਏ ਨੇ, ਪਰ ਇਹਦੇ ਬਾਵਜੂਦ ਵੀ ਅੱਜ ਜਿਹੜੇ ਵਿਰੋਧੀ ਧਿਰ ਦੇ ਜਿਹੜੇ ਆਗੂ ਨੇ, ਭਗਵੰਤ ਮਾਨ, ਹੋਰ ਜਿਹੜੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਸੱਦਾ ਦੇਣਾ ਪੈ ਗਿਆ, ਕੀ ਆਪਣੀ ਸਟਰੈਂਥ 'ਤੇ ਵਿਸ਼ਵਾਸ ਨਹੀਂ ਹੈ? ਬਿਲਕੁਲ ਨਹੀਂ ਜੀ, ਸੱਦਾ ਦਿੱਤਾ, ਸੱਦਾ ਦਿੰਦੇ ਫਿਰ ਅਸੀਂ ਬੁਲਾਉਂਦੇ ਤੁਹਾਡੇ ਸਾਹਮਣੇ ਵੀ, ਉਹ ਤਾਂ ਸਾਡੇ ਸਟੇਜ ਤੋਂ ਬੁਲਾਇਆ ਨਹੀਂ ਗਿਆ ਉਹਨਾਂ ਨੂੰ, ਜਿਹਨੂੰ ਸੱਦਾਂਗੇ ਉਹਨੂੰ ਬੁਲਾਵਾਂਗੇ ਨਾ। ਪਰ ਭਗਵੰਤ ਮਾਨ ਜੀ ਦਾ ਦਾਅਵਾ ਹੈ ਉੱਥੇ ਸਾਡੇ ਨਾਲ ਗੱਲਬਾਤ ਕਰਨ ਦੇ ਕਿਹਾ ਸੀ, ਉਹਨਾਂ ਨੇ ਸਾਨੂੰ ਸੱਦਾ ਦਿੱਤਾ? ਟੋਟਲੀ ਰੋਂਗ, ਇਹ ਬਿਲਕੁਲ ਝੂਠ ਹੈ, ਬਿਲਕੁਲ ਗਲਤ ਹੈ, ਅਸੀਂ ਕਿਸੇ ਨੂੰ ਨਹੀਂ ਬੁਲਾਉਂਦੇ। ਰਾਜਨੀਤਿਕ ਪਾਰਟੀਆਂ ਪ੍ਰਤੀ ਸਾਡਾ ਨਜ਼ਰੀਆ ਸਾਰੀਆਂ ਪ੍ਰਤੀ ਇੱਕੋ ਹੀ ਆ, ਜਿਹੜਾ ਕੋਈ ਰਾਜ ਕਰਦਾ ਨਾ ਇਸੇ ਪ੍ਰਬੰਧ 'ਚ ਕਰਦਾ, ਉਹਦੇ ਰੂਲ, ਨਿਯਮ, ਕਾਇਦੇ, ਕਾਨੂੰਨ ਇੱਕੋ ਹੀ ਨੇ। ਇਸ ਕਰਕੇ ਅਸੀਂ ਕਿਸੇ ਨੂੰ ਨਾ ਬੁਲਾਇਆ ਅਤੇ ਨਾ ਕਿਸੇ ਨੂੰ ਬੁਲਾਵਾਂਗੇ, ਚਾਹੇ ਉਹ ਸਰਕਾਰ 'ਚ ਆ, ਚਾਹੇ ਉਹ ਸਰਕਾਰ ਵਿਰੋਧੀ ਆ, ਸਾਨੂੰ ਇਹਨਾਂ ਪਾਰਟੀਆਂ ਤੋਂ ਕੋਈ ਆਸ ਨਹੀਂ। ਜੇ ਚੰਗੀ ਰਾਜਨੀਤੀ ਕਰਦੇ ਤਾਂ ਆਹ ਹਾਲਤ ਨਹੀਂ ਸੀ ਹੋਣੇ, ਇਸ ਕਰਕੇ ਸਾਨੂੰ ਸਰਕਾਰ ਦੇ ਨਾਲ ਨਾਲ ਬਾਕੀ ਪਾਰਟੀਆਂ 'ਤੇ ਵੀ ਸਖਤ ਵਿਰੋਧ ਹੈ। ਤੁਹਾਨੂੰ ਲੱਗਦਾ ਵੀ ਜਿਹੜਾ ਅੱਜ ਭਗਵੰਤ ਮਾਨ ਅਤੇ ਡਾਕਟਰ ਬਲਬੀਰ ਅਤੇ ਜਿੰਨੇ ਆਮ ਆਦਮੀ ਪਾਰਟੀ ਦੇ ਜਿੰਨੇ ਆਗੂ ਆਏ ਨੇ, ਇਹ ਸਾਰੇ ਰਾਜਨੀਤੀ ਕਰਨ ਆਏ ਸੀ?
ਦੇਖੋ ਜੀ, ਰਾਜਨੀਤੀਵਾਨ ਤਾਂ ਰਾਜਨੀਤੀ ਕਰੇਗਾ ਕਰੇਗਾ ਨਾ, ਕਿਉਂਕਿ ਉਹਨੇ ਹੋਰ ਕੁਛ ਤਾਂ ਪਹਿਲਾਂ ਸਾਰਿਆਂ ਤੋਂ ਰਾਜਨੀਤੀ ਕਰਨੀ ਆ ਉਹਨੇ। ਬਾਕੀ ਚੀਜ਼ਾਂ ਤਾਂ ਹੈ ਨਾ ਕਿ ਜੇ ਕੋਈ ਸਾਡੇ ਲਈ ਵਿਧਾਨ ਸਭਾ ਦਾ ਮੈਂਬਰ ਵਿਧਾਨ ਸਭਾ 'ਚ ਗੱਲ ਕਰੇ, ਜੇ ਲੋਕ ਸਭਾ ਦਾ ਮੈਂਬਰ ਲੋਕ ਸਭਾ 'ਚ ਗੱਲ ਕਰੇ, ਫਿਰ ਤਾਂ ਸਾਨੂੰ ਮੰਨੀਏ। ਅਗਲੀ ਗੱਲ ਜੀ, ਹੁਣ ਤੁਸੀਂ ਮੈਂ ਇਹ ਸੁਣੋ, ਜਿੰਨਾ ਇਹ ਕੰਟਰੈਕਟ ਹੈ ਇਹ 1991 ਦੀਆਂ ਵਿਸ਼ਵ ਬੈਂਕ ਦੀਆਂ ਅੰਤਰਰਾਸ਼ਟਰੀ ਮੁਦਰਾ ਕੋਸ਼ ਦੀਆਂ ਸ਼ਰਤਾਂ ਤਹਿਤ ਪਾਸ ਹੈ। ਔਰ ਤੁਹਾਡੇ ਲਈ ਹੈਰਾਨੀਜਨਕ ਹੋਏਗਾ ਕਿ ਉਹ ਸ਼ਰਤਾਂ ਉਸ ਵੇਲੇ ਦੇ ਪ੍ਰਧਾਨ ਮੰਤਰੀ ਨੇ ਅਤੇ ਵਿੱਤ ਮੰਤਰੀ ਡਾਕਟਰ ਮਨਮੋਹਨ ਸਿੰਘ ਨੇ ਪਾਰਲੀਮੈਂਟ ਨੂੰ ਬਿਨਾਂ ਦੱਸੇ ਬਿਨਾਂ ਪਾਸ ਕਰਾਏ ਸਾਈਨ ਕਰਿਆ ਜੀ। ਉਹ ਆ ਕੇ ਬਾਅਦ ਦੇ ਵਿੱਚ ਜਦੋਂ ਪਾਰਲੀਮੈਂਟ ਦੇ ਵਿੱਚ ਰੱਖਿਆ ਤਾਂ ਸਰਬਸੰਮਤੀ ਨਾਲ ਪਾਸ ਹੈ। ਦੱਸੋ ਜੀ ਕਿਹੜੀ ਪਾਰਟੀ ਦੀ ਮਕਾਨ ਜਾਈਏ ਅਸੀਂ, ਇਸ ਕਰਕੇ ਸਾਡੇ ਲਈ ਸਾਰੀਆਂ ਇੱਕੋ ਜੀਆਂ ਨੇ। ਸੋ ਲੱਗਦਾ ਕਿ ਤੁਹਾਡਾ ਜਿਹੜਾ ਇਸ ਧਰਨੇ ਨਾਲ ਤੁਸੀਂ ਆਪਣੀ ਸਰਕਾਰ ਨੂੰ ਆਪਣੀ ਗੱਲ ਮਨਵਾ ਪਾਓਗੇ? ਦੇਖੋ ਜੀ, ਸਰਕਾਰਾਂ ਨੇ, ਗੁਰੂ ਸਾਹਿਬ ਨੇ ਤਾਂ ਬਹੁਤ ਸਾਫ਼ ਕਿਹਾ ਹੋਇਆ, ਗੁਰੂ ਨਾਨਕ ਦੇਵ ਜੀ ਨੇ, ਅਸੀਂ ਤਾਂ ਉਹਨਾਂ ਦੇ ਬੜੇ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਦੀਆਂ ਪਹਿਲਾਂ ਇਹਨਾਂ ਦਾ ਕਰੈਕਟਰ ਦੱਸਿਆ ਕਿ ਹੁੰਦੇ ਕੀ ਨੇ ਇਹ। ਉਹਨਾਂ ਕਿਹਾ ਕਿ ਰਾਜੇ ਸੀਂ ਮੁਕੱਦਮ ਕੁੱਤੇ ਜਾਏ ਜਗੈਣ ਬੈਠੇ ਸੁੱਤੇ। ਇਹਨਾਂ ਨੂੰ ਜਿੰਨਾ ਘੇਰ ਲਾਂਗੇ, ਜਿੰਨਾ ਇਹਨਾਂ 'ਤੇ ਦਬਾਅ ਬਣਾ ਲਾਂਗੇ ਅਤੇ ਉਨਾ ਹੀ ਲੈਂਦੇ ਹਾਂ ਅਤੇ ਉਨਾ ਹੀ ਮਿਲਦਾ। ਅਤੇ ਹਾਲੇ ਤੱਕ, ਕਿਉਂਕਿ ਜਿੰਨੀ ਦੇਰ ਇਹੋ ਹੀ ਰਾਜ ਹੈ, ਇਹੋ ਹੀ ਰਾਜ ਪ੍ਰਬੰਧ ਹੈ। ਅਤੇ ਹੁਣ ਤਾਂ ਤੁਹਾਡੀ ਜਾਣਕਾਰੀ 'ਚ ਇੱਕ ਹੋਰ ਵੀ ਗੱਲ ਸਾਂਝੀ ਕਰਨ ਵਾਲੀ ਆ, ਕੇਂਦਰ ਦੀ ਸਰਕਾਰ ਨੂੰ ਅਮਰੀਕਨ ਅਤੇ ਯੂਰਪੀਅਨ ਯੂਨੀਅਨ ਦੀ ਕੰਪਨੀਆਂ ਚਲਾਉਂਦੀਆਂ, ਪੰਜਾਬ ਸਰਕਾਰ ਨੂੰ ਇਸ ਵੇਲੇ ਰਿਲਾਇੰਸ ਚਲਾ ਰਹੀ ਆ। ਬਾਦਲਾਂ ਨਾਲੋਂ ਸੌਦਾ ਵੱਧ ਕੇ ਇੱਧਰ ਹੋ ਗਿਆ ਅਤੇ ਇਹ ਕੈਪਟਨ ਹੁਣੀ ਆ ਗਏ। ਇਸ ਕਰਕੇ ਲੋਕਾਂ ਦੀ ਕੋਈ ਸਰਕਾਰ ਨਹੀਂ, ਇੱਥੇ ਕੋਈ ਲੋਕ ਰਾਜ ਨਹੀਂ ਹੈ, ਸਿਰਫ ਅਤੇ ਸਿਰਫ ਸਟੰਟ ਹੈ। ਇਸੇ ਕਰਕੇ ਲੋਕ ਦੁਖੀ ਨੇ, ਲੋਕ ਮਰ ਰਹੇ ਨੇ। ਇਹਨਾਂ ਦੇ ਮਹਿਲ ਕਿਵੇਂ ਵੱਧ ਗਏ ਅਤੇ ਇਹਨਾਂ ਕੋਲ ਕਿਵੇਂ ਇੰਨੀ ਮਾਇਆ ਇਕੱਠੀ ਹੋ ਗਈ, ਇਹਨਾਂ ਦੀਆਂ ਜਾਇਦਾਦਾਂ ਕਿਵੇਂ ਵੱਧ ਗਈਆਂ? ਕੰਮ ਕਰਨ ਵਾਲਾ ਕਿਸਾਨ, ਕੰਮ ਕਰਨ ਵਾਲਾ ਮਜ਼ਦੂਰ, ਉਹ ਮਾਰਿਆ ਗਿਆ, ਉਹ ਲੁੱਟਿਆ ਗਿਆ, ਉਹ ਪੱਟਿਆ ਗਿਆ। ਅਤੇ ਇਸ ਕਰਕੇ ਜੀ, ਸਾਨੂੰ ਕਿਸੇ ਵੀ ਪਾਰਟੀ ਨਾਲ ਕੋਈ ਲਿਹਾਜ਼ ਨਹੀਂ, ਸਾਡੇ ਲਈ ਸਾਰੇ ਸਾਡੇ ਵਿਰੋਧੀ ਹੈ। ਪੁਨੀਆ ਸਾਹਿਬ, ਇੱਕ ਇਤਿਹਾਸ ਜਿਹੜਾ ਪੰਜਾਬ ਦੇ ਇਤਿਹਾਸ ਜਿਹੜਾ ਜੇਕਰ ਮੈਂ ਦੇਖਿਆ ਜਾਵੇ, ਰਾਜਨੀਤਿਕ ਇਤਿਹਾਸ ਦੇਖਿਆ ਜਾਵੇ, ਪਿਛਲੀਆਂ ਸਰਕਾਰਾਂ ਨੂੰ ਦੇਖ ਲਓ, ਹੁਣ ਵਾਲੀ ਸਰਕਾਰਾਂ ਨੂੰ ਤੁਸੀਂ ਦੇਖ ਲਓ, ਅਤੇ ਜਿੰਨੇ ਵੀ ਜਿਹੜੇ ਵੀ ਹਾਲੇ ਤੱਕ ਰੋਸ ਮੁਜ਼ਾਹਰੇ ਜਾਂ ਧਰਨੇ ਮੁਜ਼ਾਹਰੇ ਜਾਂ ਭੁੱਖ ਹੜਤਾਲਾਂ ਇਹੋ ਜਿਹੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਜਿਹੜਾ ਉਹ ਸਰਕਾਰੀ ਡੰਡੇ ਦਾ ਜਿਹੜਾ ਆਪਣੀ ਗੱਲ ਮਨਵਾਉਣ ਲਈ, ਉਹਨਾਂ ਨੂੰ ਜਿਹੜਾ ਭਜਾਉਣ ਲਈ ਡੰਡੇ ਦਾ ਇਸਤੇਮਾਲ ਕੀਤਾ ਗਿਆ, ਭੁੱਖ ਹੜਤਾਲ ਜਿਹੜੀਆਂ ਤੋੜੀਆਂ ਗਈਆਂ ਨੇ, ਚੁੱਕ ਚੁੱਕ ਕੇ ਹਸਪਤਾਲਾਂ ਦਾਖਲ ਕਰਾ ਲਏ ਨੇ, ਕੀ ਲੱਗਦਾ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਜੇ ਹੁੰਦਾ ਤਾਂ ਅੱਗੇ ਸੰਘਰਸ਼ ਜਿਹੜਾ ਕਿਸ ਤਰ੍ਹਾਂ ਦਾ ਰੂਪ ਧਾਰਨ? ਇਹ ਪਹਿਲਾਂ ਤਾਂ ਇਹ ਆ ਜੀ, ਇਹ ਹੁੱਦਾ ਆ, ਇਹ ਹੁਣ ਵੀ ਹੋ ਸਕਦਾ, ਸਾਡੇ ਲਈ ਇਸ ਗੱਲ ਦਾ ਕੋਈ ਡਰ ਭੈ ਨਹੀਂ ਹੈਗਾ। ਕਿਉਂਕਿ ਜਦੋਂ ਤੁਸੀਂ ਲੜਾਈਆਂ ਲੜਦੇ ਹੋ ਤਾਂ ਟਕਰਾਅ ਹੁੰਦਾ, ਅਤੇ ਇਹੋ ਜਿਹੀਆਂ ਚੀਜ਼ਾਂ ਇਹ ਕਰਦੇ ਹੀ ਕਰਦੇ ਆ, ਇਹ ਸਾਡੇ ਦੇਸ਼ 'ਚ ਵੀ ਕਰਦੇ ਆ, ਵਿਦੇਸ਼ਾਂ 'ਚ ਵੀ ਐਵੇਂ ਕਰਦੇ ਆ। ਇਸ ਕਰਕੇ ਜੇ ਸ਼ਿਕਾਗੋ ਦੇ ਸ਼ਹੀਦ ਜਿਹੜੇ ਆ ਉਹ ਆਪਣੀਆਂ ਕੁਰਬਾਨੀਆਂ ਸ਼ਹਾਦਤਾਂ ਦੇ ਕੇ ਆ ਜੋ ਅੱਜ ਮੁਲਾਜ਼ਮਾਂ ਨੂੰ ਮਿਲ ਰਿਹਾ ਸਾਰੇ ਦਾ ਸਾਰਾ, ਉਹਨਾਂ ਨੇ ਆਪਣੀਆਂ ਸ਼ਹਾਦਤਾਂ ਦੇ ਨਾਲ ਲਾਗੂ ਕਰਾਇਆ। 8 ਘੰਟੇ ਦੀ ਡਿਊਟੀ ਜਿਹੜੀ ਆ, ਉਸ ਤੋਂ ਪਹਿਲਾਂ 24-24 ਘੰਟੇ ਜਿਹੜਾ ਸੀ ਵਰਕਰ ਮੁਲਾਜ਼ਮ ਕੰਮ ਕਰਦਾ ਸੀਗਾ। ਤਾਂ ਜੇ ਕੋਈ ਮੈਡੀਕਲ ਸਹੂਲਤ ਆ, ਅਤੇ ਜੇ ਕੋਈ ਮਹਿੰਗਾਈ ਪੱਤਾ ਹੈ, ਅਤੇ ਜੇ ਕੋਈ ਘੱਟੋ ਘੱਟ ਤਨਖਾਹ ਹੈ, ਵੇਜ ਹੈ, ਅਤੇ ਮੁੜ ਕੇ ਉਹਦੇ ਉੱਤੇ ਸਾਡੇ ਬਾਕੀ ਦੀਆਂ ਸਹੂਲਤਾਂ ਨੇਗੀਆਂ, ਤਾਂ ਉਹ ਸਾਰੀਆਂ ਲੜਕੇ ਅਤੇ ਸ਼ਹਾਦਤਾਂ ਦੇ ਕੀ ਹੋਈਆਂ ਨੇ। ਅਤੇ ਅਸੀਂ ਤਾਂ ਕਹਿੰਦੇ ਹਾਂ ਸਾਨੂੰ ਇਹ ਕੁੱਟਣ, ਸਾਨੂੰ ਇਹ ਮਾਰਨ, ਅਸੀਂ ਤਾਂ ਇਹ ਵੀ ਕਹਿੰਦੇ ਹਾਂ ਕਿ ਜੇ ਪੰਜਾਬ ਸਰਕਾਰ, ਕੇਂਦਰ ਸਰਕਾਰ ਨੂੰ ਲੱਗਦਾ ਕਿ ਸ਼ਹਾਦਤਾਂ ਦੀ ਲੋੜ ਹੈ, ਸ਼ਹਾਦਤਾਂ ਲੈ ਲੈਣ, ਲੇਕਿਨ ਇਹ ਟਕਰਾਅ ਤਾਂ ਰਹਿਣਾ ਆ ਜੀ। ਜਿੰਨੀ ਦੇਰ ਬਰਾਬਰਤਾ ਦਾ ਸਵਾਲ ਹੈ, ਜਿੰਨੀ ਦੇਰ ਬਰਾਬਰਤਾ ਲਾਗੂ ਨਹੀਂ ਹੁੰਦੀ, ਅਤੇ ਉਨੀ ਦੇਰ ਇਹ ਜਿਹੜੀਆਂ ਤਾਕਤਾਂ ਨੇ ਰਾਜ ਅਤੇ ਰਾਜੇ ਜ਼ਬਰ ਕਰਦੇ ਆ, ਜ਼ੁਲਮ ਕਰਦੇ ਆ, ਅਤੇ ਲੋਕ ਜਿਹੜੇ ਆ ਅਤੇ ਵਰਕਿੰਗ ਕਲਾਸ ਜਿਹੜੀ ਆ ਅਤੇ ਉਹ ਉਸ ਨੂੰ ਟਕਰਾਅ ਦੇ ਵਿੱਚ ਝੱਲਦੀ ਹੈ ਅਤੇ ਉਹਦਾ ਵਿਰੋਧ ਕਰਦੀ ਹੈ। ਇਸ ਕਰਕੇ ਇਸ ਨੇ ਰਹਿਣਾ ਅਤੇ ਇਹ ਚੀਜ਼ ਹੋਣੀ ਆ, ਅਤੇ ਲੋਕਾਂ ਨੇ ਕਦੇ ਇਹਨੂੰ ਇਸ ਤਰ੍ਹਾਂ ਚੁੱਪਚਾਪ ਬਰਦਾਸ਼ਤ ਨਹੀਂ ਕਰਨਾ।
ਲੋਕਾਂ ਨੇ ਚੁੱਪਚਾਪ ਬਰਦਾਸ਼ਤ ਨਹੀਂ ਕਰਨਾ ਅਤੇ ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ ਭਾਵੇਂ ਉਹਨਾਂ ਦਾ ਜਿੰਨਾ ਮਰਜ਼ੀ ਨੁਕਸਾਨ ਹੋਵੇ, ਜੋ ਮਰਜ਼ੀ ਹੋ ਜਾਵੇ। ਕਿਸੇ ਵੀ ਰਾਜਨੀਤਿਕ ਪਾਰਟੀ ਉਹਨਾਂ ਦੇ ਉਹਨਾਂ ਨੂੰ ਕੋਈ ਭਰੋਸਾ ਨਹੀਂ। ਇਹ ਸਨ ਸਾਡੇ ਨਾਲ ਅਧਿਆਪਕ ਯੂਨੀਅਨ ਦੇ ਸਾਂਝੇ ਅਧਿਆਪਕ ਫਰੰਟ ਦੇ ਜਿਹੜੇ ਆਗੂ ਪੁਨੀਆ ਸਾਹਿਬ, ਜਿਨ੍ਹਾਂ ਨੇ ਅੱਗੇ ਦਾ ਐਲਾਨ ਕਰਤਾ ਹੈ ਕਿ ਸਾਡੇ ਨਾਲ ਕੁਛ ਵੀ ਹੋ ਜਾਵੇ ਅਸੀਂ ਡਰਨ ਵਾਲੇ ਨਹੀਂ ਹਾਂ, ਹਰ ਤਰ੍ਹਾਂ ਦਾ ਮੁਕਾਬਲਾ ਕਰਨ ਨੂੰ ਤਿਆਰ ਹਾਂ। ਨਾਲ ਨਾਲ ਉਹਨਾਂ ਨੇ ਇਹ ਵੀ ਸਾਫ਼ ਕੀਤਾ ਕਿ ਕਿਸੇ ਵੀ ਪਾਰਟੀ ਦੇ ਉੱਤੇ ਉਹਨਾਂ ਨੂੰ ਕੋਈ ਭਰੋਸਾ ਨਹੀਂ। ਉਹਨਾਂ ਨੇ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਕਿਸੇ ਵੀ ਆਗੂ ਨੂੰ ਸੱਦਾ ਨਹੀਂ ਦਿੱਤਾ ਸੀ, ਉਹ ਆਪਣੀ ਮਰਜ਼ੀ ਨਾਲ ਇੱਥੇ ਰਾਜਨੀਤੀ ਕਰਨ ਆਏ ਸਨ। ਪਟਿਆਲਾ ਤੋਂ ਕੈਮਰਾਮੈਨ ਗੁਰਪ੍ਰੀਤ ਸਿੰਘ ਦੇ ਨਾਲ ਕੁਲਵੰਤ ਸਿੰਘ, D5 ਚੈਨਲ ਪੰਜਾਬੀ।